ਦੋਸਤੋ ਐਕਸੀਲੈਂਸ ਟੈਕਨੋਲੋਜੀ ਲੈ ਕੇ ਆ ਰਿਹਾ ਹੈ ਕੁਝ ਸਪੈਸ਼ਲੀ ਡਿਜ਼ਾਈਨਡ ਕੋਰਸਿਸ ਜਿਹੜੇ ਕਿ ਉਹਨਾਂ ਸਟੂਡੈਂਟਸ ਲਈ ਨੇ ਜਿਹੜੇ ਓਵਰਸੀਜ਼ ਸਟੱਡੀਜ਼ ਕਰ ਰਹੇ ਨੇ, ਚਾਹੇ ਉਹ ਯੂਐਸਏ, ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਆਈਟੀ ਦੇ ਜਾਂ ਨਾਨ ਆਈਟੀ ਦੇ ਕੋਰਸਿਸ ਕਰ ਰਹੇ ਨੇ। ਉਹਨਾਂ ਲਈ ਅਸੀਂ ਡਿਜ਼ਾਈਨ ਕੀਤਾ ਹੈ ਪਾਈਥਨ, ਮਸ਼ੀਨ ਲਰਨਿੰਗ, ਡੇਟਾ ਸਾਇੰਸ, ਡੇਟਾ ਐਨਾਲਿਟਿਕਸ, ਡੈਵਓਪਸ, ਕਲਾਊਡ ਕੰਪਿਊਟਿੰਗ, ਸਾਈਬਰ ਸਿਕਿਉਰਿਟੀ ਤੇ ਸੌਫਟਵੇਅਰ ਟੈਸਟਿੰਗ ਵਰਗੇ ਕੋਰਸਿਸ। ਇਹਨਾਂ ਸਕਿੱਲਸ ਦੇ ਵਿੱਚ ਇਹਨਾਂ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਜੌਬਸ ਅਵੇਲੇਬਲ ਨੇ ਕਿਉਂਕਿ ਇਹ ਸਕਿੱਲ ਓਰੀਐਂਟਡ ਕੋਰਸਿਸ ਨੇ। ਤੇ ਜੇ ਤੁਸੀਂ ਇਸ ਕੋਰਸ ਨੂੰ ਕਰਨਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਗਏ WhatsApp ਨੰਬਰ ਤੇ ਤੁਸੀਂ ਸਾਡੇ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਇਹ ਕੋਰਸਿਸ ਅਵੇਲੇਬਲ ਰਹਿਣਗੇ ਤੁਹਾਡੀ ਮਨਪਸੰਦ ਲੈਂਗੁਏਜ ਦੇ ਵਿੱਚ, ਚਾਹੇ ਤੁਸੀਂ ਇੰਗਲਿਸ਼, ਹਿੰਦੀ, ਪੰਜਾਬੀ ਜਿਸ 'ਚ ਵੀ ਕੰਫਰਟੇਬਲ ਹੋ। ਤੇ ਟਾਈਮਿੰਗਸ ਵੀ ਤੁਹਾਡੇ ਮੁਤਾਬਿਕ ਰਹਿਣਗੀਆਂ, ਫਲੈਕਸੀਬਲ ਟਾਈਮਿੰਗਸ ਰਹਿਣਗੀਆਂ। ਜਦੋਂ ਵੀ ਤੁਸੀਂ ਆਪਣੇ ਸਟੱਡੀਜ਼ ਤੋਂ ਜਾਂ ਆਪਣੀ ਜੌਬ ਤੋਂ ਫ੍ਰੀ ਹੁੰਦੇ ਹੋ, ਸਾਡੇ ਵੱਲੋਂ ਕਲਾਸਿਸ ਤੁਹਾਡੇ ਲਈ ਅਵੇਲੇਬਲ ਰਹਿਣਗੀਆਂ।